ਜਿੱਥੇ ਕਿ ਸਿੱਧੂ ਨੂੰ ਚਾਹੁਣ ਵਾਲੇ ਬਿਲਕੁਲ ਟੁੱਟੇ ਪਏ ਨੇ, ਪਲ ਪਲ ਸਿੱਧੂ ਨੂੰ ਯਾਦ ਕਰਦੇ ਨੇ, ਸਿੱਧੂ ਵਾਪਸ ਆ ਜਾ। ਤਾਂ ਉੱਥੇ ਸਿੱਧੂ ਦੇ ਮੂੰਹ ਬੋਲੇ ਭੈਣ ਅਫਸਾਨਾ ਖਾਨ ਵੀ ਅੱਜ ਆਪਣੇ ਸੋਸ਼ਲ ਮੀਡੀਆ 'ਤੇ ਕੁਝ ਤਸਵੀਰਾਂ ਸਾਂਝੀਆਂ ਕਰਦੇ ਹੋਏ ਭਾਵੁਕ ਹੋਏ ਨੇ। ਤਾਂ ਕਿਸ ਕਦਰ ਉਹ ਰੋ ਹੀ ਪਏ ਨੇ, ਤਾਂ ਮੈਂ ਤੁਹਾਨੂੰ ਇੱਕ ਵਾਰੀ ਉਹ ਲਾਈਨਾਂ ਪੜ੍ਹ ਕੇ ਸੁਣਾਵਾਂਗਾ ਕਿ ਕਿਸ ਕਦਰ ਅਫਸਾਨਾ ਨੇ, ਜੋ ਕਿ ਆਪਣੇ ਫੇਸਬੁੱਕ ਪੇਜ 'ਤੇ ਲਿਖਿਆ, ਭਰਾ ਦਾ ਬੇਸ਼ਰਤ ਪਿਆਰ ਅਨਮੋਲ ਹੈ, ਤੁਸੀਂ ਸਿਰਫ ਮੇਰੇ ਭਰਾ ਹੀ ਨਹੀਂ ਪਰ ਤੁਸੀਂ ਮੇਰੀ ਆਤਮਾ ਵੀ ਹੋ। ਭਰਾ ਦਾ ਬੇਸ਼ਰਤ ਪਿਆਰ ਅਨਮੋਲ ਹੈ, ਤੁਸੀਂ ਸਿਰਫ ਮੇਰੇ ਭਰਾ ਹੀ ਨਹੀਂ ਹੋ ਪਰ ਤੁਸੀਂ ਮੇਰੀ ਆਤਮਾ ਵੀ ਹੋ। ਆਲਵੇਜ਼ ਮੈਂ ਧਮਕੀ ਬਾਈ ਨੂੰ ਦਿੰਦੀ ਸੀ, ਜੇ ਨਾ ਮੇਰੇ ਕਿਸੇ ਵੀ ਫੰਕਸ਼ਨ 'ਤੇ ਆਏ ਮੈਂ ਗੁੱਸੇ ਹੋ ਜਾਣਾ, ਬਟ ਬਾਈ ਆਲਵੇਜ਼ ਪਹੁੰਚਦੇ ਸੀ ਕਿ ਕਮਲੀ ਜੀ ਮੇਰੇ ਨਾਲ ਲੜਾਈ ਕਰੂਗੀ, ਬਾਈ ਅੱਜ ਵੀ ਵਾਪਿਸ ਆ ਜਾਓ ਪਲੀਜ਼। ਅਫਸਾਨਾ ਨੇ ਬੋਲ ਲਿਖਣੇ ਰੋਂਦੇ ਰੋਂਦੇ। ਕੋਈ ਖਜ਼ਾਨਾ ਕਿਸੇ ਭਰਾ ਦਾ ਪਿਆਰ ਦੀ ਤੁਲਨਾ ਨਹੀਂ ਕਰਦਾ, ਵੱਡਾ ਬਾਈ ਆਲਵੇਜ਼ ਇਨ ਮਾਈ ਹਾਰਟ ਸਿੱਧੂ ਮੂਸੇਵਾਲਾ। ਤਾਂ ਇਹ ਲਾਈਨਾਂ ਲਿਖੀਆਂ ਨੇ ਸਿੱਧੂ ਦੇ ਵਾਸਤੇ। ਅੱਜ ਵੀ ਜੇ ਗੱਲ ਕੀਤੀ ਜਾਵੇ, ਸਿੱਧੂ ਦਾ ਪਰਿਵਾਰ ਬਿਲਕੁਲ ਟੁੱਟਿਆ ਹੋਇਆ, ਉੱਥੇ ਸਿੱਧੂ ਨੂੰ ਚਾਹੁਣ ਵਾਲੇ ਟੁੱਟੇ ਹੋਏ ਨੇ, ਤਾਂ ਪਲ ਪਲ ਯਾਦ ਕਰਦੇ ਨੇ, ਪਰ ਅਫਸੋਸ ਸਾਡੇ ਵਿਚਕਾਰ ਸਿੱਧੂ ਨਹੀਂ ਆ ਪਾਉਣਗੇ। ਤਾਂ ਉੱਥੇ ਹੀ ਫੈਨਸ ਦੇ ਵੱਲੋਂ ਹਰ ਦਿਨ ਹਰ ਰੋਜ਼ ਫੋਟੋ ਸਾਂਝੀ ਕੀਤੀ ਜਾਂਦੀ ਹੈ, ਉੱਥੇ ਅਫਸਾਨਾ ਨੇ ਤਸਵੀਰਾਂ ਸਾਂਝੀਆਂ ਕਰਦੇ ਇਹ ਲਾਈਨਾਂ ਲਿਖੀਆਂ ਸੀ, ਭਰਾ ਦਾ ਬੇਸ਼ਰਤ ਪਿਆਰ ਅਨਮੋਲ ਹੈ, ਤੁਸੀਂ ਸਿਰਫ ਮੇਰੇ ਭਰਾ ਹੀ ਨਹੀਂ ਹੋ ਪਰ ਤੁਸੀਂ ਮੇਰੀ ਆਤਮਾ ਵੀ ਹੋ। ਆਲਵੇਜ਼ ਮੈਂ ਧਮਕੀ ਬਾਈ ਨੂੰ ਦਿੰਦੀ ਸੀ, ਜੇ ਨਾ ਮੇਰੇ ਕਿਸੇ ਵੀ ਫੰਕਸ਼ਨ 'ਤੇ ਆਏ ਮੈਂ ਗੁੱਸੇ ਹੋ ਜਾਣਾ, ਬਟ ਬਾਈ ਆਲਵੇਜ਼ ਪਹੁੰਚਦੇ ਸੀ ਕਿ ਕਮਲੀ ਜੀ ਮੇਰੇ ਨਾਲ ਲੜਾਈ ਕਰੂਗੀ, ਬਾਈ ਅੱਜ ਵੀ ਵਾਪਿਸ ਆ ਜਾਓ। ਪਰ ਸਿੱਧੂ ਨਹੀਂ ਵਾਪਿਸ ਆਏਗਾ ਸਾਡੇ ਵਿਚਕਾਰ, ਇਹ ਦੁਨੀਆ ਨੂੰ ਛੱਡ ਕੇ ਹੋਰ ਦੁਨੀਆ ਦੇ ਵਿੱਚ ਚਲਾ ਗਿਆ।